ਪਿਆਰੇ ਦਰਸ਼ਕੋ, ਨਿੱਕੀ ਜੀ ਆਇਆਂ ਨੂੰ ਅਤੇ ਸਤਿ ਸ਼੍ਰੀ ਅਕਾਲ। ਮੈਂ ਹਾਂ ਬਲਕਾਰ ਸਿੰਘ ਅਤੇ ਵਿਰਾਸਤੀ ਪੈੜਾਂ ਵਿੱਚ ਅੱਜ ਤੁਹਾਡੇ ਨਾਲ ਅਸੀਂ ਪੰਜਾਬ ਦੇ ਸੱਭਿਆਚਾਰ ਦੇ ਕੁਝ ਵਿਸ਼ੇ ਸਾਂਝੇ ਕਰਾਂਗੇ। ਔਰ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿਆਹ ਕਈ ਤਰ੍ਹਾਂ ਦੇ ਵਿਆਹ ਨੇ ਔਰ ਵਿਆਹ ਦੀਆਂ ਕਈ ਤਰ੍ਹਾਂ ਦੀਆਂ ਕਿਸਮਾਂ ਨੇ ਪ੍ਰਾਚੀਨ ਸਮੇਂ ਤੋਂ। ਅਤੇ ਪਰ ਅਸੀਂ ਤੁਹਾਡੇ ਨਾਲ ਉਹ ਗੱਲ ਕਰਾਂਗੇ ਕਿ ਇੱਕ ਜਿਹੜੀ ਰਸਮ ਹੈ ਉਹ ਹੈ ਚਾਦਰ ਪਾਉਣਾ। ਬੜੀ ਪ੍ਰਾਚੀਨ ਅਤੇ ਬੜੀ ਪੁਰਾਣੀ ਰਸਮ ਹੈ, ਇਹ ਕਿੱਥੋਂ ਉੱਠੀ ਔਰ ਕਿੱਥੋਂ ਤੱਕ ਗਈ ਅਤੇ ਅੱਜ ਕਿੱਥੇ ਹੈ, ਇਹਦੇ ਬਾਰੇ ਅਸੀਂ ਤੁਹਾਡੇ ਨਾਲ ਵਿਚਾਰ ਚਰਚਾ ਕਰਾਂਗੇ। ਉਹ ਇਹ ਹੈ ਕਿ ਜਿਹੜੀ ਚਾਦਰ ਪਾਉਣੀ ਹੈ, ਇਹ ਪ੍ਰਾਚੀਨ ਸਮੇਂ ਵਿੱਚ ਇੱਕ ਤਰ੍ਹਾਂ ਦਾ ਰਿਵਾਜ਼ ਸੀਗਾ ਕਿ ਜਦੋਂ ਘਰ ਵਿੱਚ ਕੋਈ ਔਰਤ ਵਿਧਵਾ ਹੋ ਜਾਂਦੀ ਸੀ, ਉਹਦਾ ਘਰ ਵਾਲਾ ਖਤਮ ਹੋ ਜਾਂਦਾ ਸੀ, ਮਰ ਜਾਂਦਾ ਸੀਗਾ, ਤਾਂ ਉਸ ਤੋਂ ਬਾਅਦ ਬਾਕੀ ਜਿਹੜਾ ਸ਼ਰੀਕਾ ਸੀ ਉਹਦੇ ਲਈ ਫਿਰ ਸਹਾਰਾ ਚੁਣਨ ਲਈ ਔਰ ਫਿਰ ਦੁਬਾਰਾ ਉਹਦਾ ਉਹਨੂੰ ਸਪੋਰਟ ਦੇਣ ਲਈ ਇੱਕ ਰਸਮ ਆਜ਼ਾਦ ਹੋਈ ਜਿਹਦਾ ਨਾਂ ਚਾਦਰ ਪਾਉਣੀ ਕਿਹਾ ਗਿਆ। ਔਰ ਉਹ ਚਾਦਰ ਪਾਉਣੀ ਇਹ ਸੀ ਕਿ ਮੰਨ ਲਓ ਕਿਸੇ ਘਰ ਵਿੱਚ ਇੱਕ ਔਰਤ ਦਾ ਖਾਵੰਦ, ਉਹਦਾ ਪਤੀ ਮਰ ਜਾਂਦਾ ਔਰ ਉਸ ਤੋਂ ਬਾਅਦ ਉਹਦਾ ਬਾਕੀ ਜਿਹੜਾ ਉਹ ਵੱਡਾ ਸੀਗਾ, ਬਾਕੀ ਦੇਰ ਜੀਂਦੇ ਨੇ ਔਰ ਉਹ ਵੱਡੀ ਸੀ ਘਰ ਤੋਂ, ਫਿਰ ਉਹ ਇਹ ਜਿਹੜੀ ਪੰਚਾਇਤ ਆ ਜਾਂ ਉਹਨਾਂ ਦੇ ਰਿਸ਼ਤੇਦਾਰ ਇਕੱਠੇ ਹੋ ਜਾਂਦੇ ਸੀਗੇ ਕਿ ਫਲਾਨੇ ਦੇਰ ਨਾਲ ਇਹਦੀ ਚਾਦਰ ਪਾਉਣੀ ਜਿਹੜੀ ਹੈਗੀ ਹੈ ਸਹਿਮਤੀ ਹੈ। ਔਰ ਜਦੋਂ ਸਾਰਾ ਸ਼ਰੀਕਾ ਖਾਨਦਾਨ ਇਕੱਠਾ ਹੁੰਦਾ ਸੀਗਾ, ਫਿਰ ਉਹ ਮੁੰਡੇ ਨੂੰ ਜਿਹੜਾ ਜਿਹਨੂੰ ਨਿਯੁਕਤ ਕੀਤਾ ਜਾਂਦਾ ਸੀ ਕਿ ਇਹ ਹੀ ਇਹਦੇ ਨਾਲ ਵਿਆਹ ਕਰਾਊਗਾ, ਮਤਲਬ ਕਿ ਚਾਦਰ ਪਾਊਗਾ, ਉਹ ਫਿਰ ਇੱਕ ਰਸਮ ਹੁੰਦੀ ਸੀਗੀ, ਉਹ ਕੁੜੀ ਦੇ ਸਿਰ 'ਤੇ, ਉਸ ਔਰਤ ਦੇ ਸਿਰ 'ਤੇ ਇੱਕ ਚਾਦਰ ਪਾ ਦਿੰਦਾ ਸੀਗਾ। ਚਾਦਰ ਪਾਉਂਦਾ ਸੀਗਾ, ਫਿਰ ਔਰਤਾਂ ਉਹਦੀਆਂ ਚਾਰੇ ਕੰਨੀਆਂ ਫੜ ਕੇ ਗੀਤ ਗਾਉਂਦੀਆਂ ਸੀਗੀਆਂ, ਫਿਰ ਉਹਨੂੰ ਉਹ ਚਾਦਰ ਲਾ ਕੇ ਫਿਰ ਫੁਲਕਾਰੀ ਲੈ ਕੇ ਉਹਨੂੰ ਨਵਾਉਂਦੀਆਂ ਸੀਗੀਆਂ, ਲਵਾ ਕੇ ਉਹਨੂੰ ਵਟਣਾ ਮਲ ਕੇ ਫਿਰ ਉਹਨੂੰ ਪੀੜ੍ਹੀ 'ਤੇ ਲਿਆ ਕੇ ਬਿਠਾ ਦਿੱਤਾ ਜਾਂਦਾ ਸੀਗਾ। ਫਿਰ ਉਹ ਹੀ ਮੁੰਡਾ ਉਹਦੇ 'ਚ ਮਾਂਗ ਸੰਧੂਰ ਭਰਦਾ ਸੀਗਾ, ਫਿਰ ਉਹਨੂੰ ਅਪਣਾ ਲੈਂਦਾ ਸੀਗਾ ਕਿ ਇਹ ਅੱਜ ਤੋਂ ਮੇਰੀ ਪਤਨੀ ਆ। ਅਸਲ 'ਚ ਇਹ ਜਿਹੜਾ ਪੰਜਾਬ ਹੈ, ਇਹ ਸੂਬਾ ਹੀ ਜਿਹੜਾ ਹੈਗਾ ਮਰਦ ਪ੍ਰਧਾਨ ਹੈ ਔਰ ਇਹਦੇ ਵਿੱਚ ਔਰਤ ਨੂੰ ਸਹਾਰਾ ਦੇਣ ਲਈ ਮਰਦ ਦੀ ਦਾ ਜਿਹੜਾ ਬਿਲਕੁਲ ਹੀ ਇੱਕ ਸਪੋਰਟ ਬਣੀ ਹੈ, ਉਸ ਸਪੋਰਟ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਇਸ ਨੂੰ ਦੂਜਾ ਨਾਂ ਕਰੇਵਾ ਵੀ ਕਹਿੰਦੇ ਸੀ। ਕਰੇਵਾ ਔਰ ਚਾਦਰ ਪਾਉਣੀ ਇੱਕ ਤਰ੍ਹਾਂ ਦੇ ਦੋ ਨਾਂ ਨੇ ਔਰ ਇਹ ਪ੍ਰਾਚੀਨ ਸਮੇਂ ਤੋਂ ਹੀ ਆਇਆ। ਅਸਲ ਵਿੱਚ ਆਦ ਮਨੁੱਖ ਜਦੋਂ ਸੀਗਾ, ਜੰਗਲਾਂ ਵਿੱਚ ਜਦੋਂ ਰਹਿੰਦਾ ਸੀ ਮਨੁੱਖ, ਜੇ ਉੱਥੋਂ ਅਸੀਂ ਸ਼ੁਰੂ ਕਰੀਏ, ਉਦੋਂ ਵੀ ਵਿਆਹ ਇਸ ਤਰ੍ਹਾਂ ਦੇ ਸੀ। ਉਦੋਂ ਕੋਈ ਇਸ ਤਰ੍ਹਾਂ ਦਾ ਨਹੀਂ ਸੀ ਵੀ ਜੰਜ ਆ ਰਹੀ ਆ, ਬੈਂਡ ਬਾਜਾ ਵੱਜਦਾ, ਫਿਰ ਉਹਦੇ 'ਚ ਜਿਹੜੀਆਂ ਮਿਲਣੀਆਂ ਹੁੰਦੀਆਂ, ਉਹਦੇ 'ਚ ਕੋਈ ਇਸ ਤਰ੍ਹਾਂ ਦਾ ਖਰਚਾ ਨਹੀਂ ਸੀਗਾ। ਉਹਦੇ ਵਿੱਚ ਇਸ ਤਰ੍ਹਾਂ ਦਾ ਸੀਗਾ ਕਿ ਕੁੜੀ ਜਿਹੜੀ ਪਸੰਦ ਆਈ ਸੀਗੀ ਉਸ ਨੂੰ ਮੁੰਡਾ ਨੇੜੇ ਲੈ ਆਉਂਦਾ ਸੀਗਾ ਔਰ ਨੇੜੇ ਆਉਣ ਨਾਲ ਉਹਦੇ ਨਾਲ ਫਿਰ ਹੀ ਉਹਦਾ ਜਿਹੜੇ ਉਹਨਾਂ ਨੂੰ ਮਿਲ ਕੇ ਫਿਰ ਉਹਨਾਂ ਦੇ ਚਾਦਰ ਪਾਉਂਦੇ ਸੀਗੇ, ਫਿਰ ਇਹ ਸ਼ਗਨ ਹੁੰਦਾ ਸੀਗਾ, ਫਿਰ ਉਹਨਾਂ ਨੂੰ ਸਦਾ ਸਦਾ ਲਈ ਜਿਹੜੇ ਹੈਗੇ ਆ ਉਹ ਜੀਵਨ ਸਾਥੀ ਬਣਾ ਦਿੰਦੇ ਸੀਗੇ। ਔਰ ਉਸ ਵੇਲੇ ਵੀ ਜੇ ਆਦਮ ਮਨੁੱਖ ਦੇ ਵਿੱਚ ਵੀ ਕੋਈ ਮੁੰਡਾ ਮਰਦਾ ਸੀਗਾ, ਕਿਸੇ ਨੂੰ ਸੱਪ ਲੜ ਕੇ ਜਾਂਦਾ ਸੀ, ਕੋਈ ਬਿਮਾਰ ਹੋ ਜਾਂਦਾ ਸੀ, ਕਿਉਂਕਿ ਉਦੋਂ ਇਲਾਜ ਇੰਨੇ ਜ਼ਿਆਦਾ ਨਹੀਂ ਸੀਗੇ ਔਰ ਉਸ ਵੇਲੇ ਕੁੜੀਆਂ ਦੀ ਤਾਦਾਦ ਵੀ ਘੱਟ ਸੀਗੀ। ਔਰ ਉਸ ਵੇਲੇ ਜਿਹੜਾ ਹੈਗਾ ਕਈ ਵਾਰੀ ਤਾਂ ਘਰ ਵਿੱਚ ਇੱਕ ਮੁੰਡਾ ਵਿਆਹ ਹੁੰਦਾ ਸੀਗਾ ਔਰ ਦੂਸਰੇ ਪਾਸੇ ਜਿਹੜਾ ਸੀਗਾ, ਜਦੋਂ ਥੋੜ੍ਹੇ ਥੋੜ੍ਹੇ ਕੁੜੀਆਂ ਦਾ ਜਿਹੜੇ ਭਰੂਣ ਹੱਤਿਆ 'ਤੇ ਕੰਟਰੋਲ ਹੋ ਗਿਆ ਪੰਜਾਬ ਸਰਕਾਰ ਵੱਲੋਂ, ਫਿਰ ਕੁੜੀਆਂ ਦੀ ਤਾਦਾਦ ਵੱਧ ਗਈ। ਕਿਸੇ ਟਾਈਮ 'ਤੇ ਪੰਜਾਬ ਤੋਂ ਮੁੰਡੇ ਜਿਹੜੇ ਸੀ ਇੱਕ ਇੱਕ ਦੋ ਦੋ ਘਰ ਦੇ ਵਿਆਹ ਸੀ, ਜਾਂ ਕਰੇਵਾ ਬਾਹਰਲੇ ਸੂਬਿਆਂ 'ਚੋਂ ਲਿਆਉਂਦੇ ਸੀ, ਜਿਹੜੇ ਸਾਡੇ ਪੂਰਬ ਵਾਲੇ ਪ੍ਰਦੇਸ਼ ਨੇ, ਬਿਹਾਰ ਆ, ਯੂਪੀ ਆ, ਮੱਧ ਪ੍ਰਦੇਸ਼ ਆ, ਇੱਥੋਂ ਵੀ ਜਿਹੜੇ ਕਰੇਵੇ ਲੈ ਕੇ ਆਉਂਦੇ ਸੀਗੇ। ਔਰ ਉਸ ਸਮੇਂ ਵਿਆਹ 'ਤੇ ਵੀ ਇੰਨਾ ਖਰਚਾ ਨਹੀਂ ਸੀ ਹੁੰਦਾ ਜਿੰਨਾ ਹੁਣ ਹੋ ਰਿਹਾ, ਔਰ ਉਸ ਟਾਈਮ 'ਤੇ ਬਰਾਤ ਵੀ ਜਿਹੜੀ ਸੀ ਬਹੁਤ ਥੋੜ੍ਹੀ ਆਉਂਦੀ ਸੀ, ਘੱਟ ਆਉਂਦੇ ਸੀ ਲੋਕ, ਔਰ ਉਹਦੇ ਵਿੱਚ ਲੋਕਾਂ ਦੇ ਲਈ ਮਿਲਣੀ ਦੇ ਵਿੱਚ ਵੀ ਇੰਨਾ ਨਹੀਂ ਸੀ ਜਿੰਨਾ ਹੁਣ ਕੁਛ ਦਾਜ ਦਿੱਤਾ ਜਾਂਦਾ,
ਲੋਕਾਂ ਲਈ ਦਾ ਹੈ ਨਾ, ਉਹਦੇ ਵਿੱਚ ਜਿੰਨਾ ਕੁਛ ਲੋਕਾਂ ਲਈ ਜਿਹੜੇ ਮੁੰਡੇ ਦਾ ਘਰ ਉਹ ਭਰ ਦਿੰਦੇ ਸੀਗੇ ਕੁੜੀ ਵਾਲੇ। ਔਰ ਇਹ ਜ਼ਮਾਨਾ ਸੀਗਾ ਜਦੋਂ ਚਾਦਰ ਪਾਉਣੀ ਇੱਕ ਇਸ ਤਰ੍ਹਾਂ ਦਾ ਰਸਮ ਰਿਵਾਜ਼ ਸੀਗੀ ਜਿਹਦੇ ਵਿੱਚ ਖਰਚਾ ਵੀ ਘੱਟ ਸੀਗਾ, ਪਰ ਉਹਦੇ ਵਿੱਚ ਇੱਕ ਮਰਦ ਤਾਂ ਜਿਹੜਾ ਉਹ ਖਤਮ ਹੋ ਜਾਂਦਾ, ਪਰ ਦੂਜਾ ਜਿਹੜਾ ਭਰਾ ਸੀਗਾ ਉਹਦੇ 'ਤੇ ਚਾਦਰ ਪਾ ਲੈਂਦਾ ਸੀਗਾ। ਇਹਦਾ ਇੱਕ ਤਰ੍ਹਾਂ ਦਾ ਹੈਗਾ ਸੀ ਕਿ ਖਰਚਾ ਘੱਟ ਹੁੰਦਾ ਸੀ, ਦੂਜਾ ਹੁੰਦਾ ਸੀ ਘਰ ਦੀ ਔਰਤ ਦੂਜੇ ਪਾਸੇ ਨਹੀਂ ਜਾਊਗੀ, ਚਾਰ ਦੁਆਰੀ ਦੇ ਵਿੱਚ ਹੀ ਘਰ ਦੀ ਔਰਤ ਨੂੰ ਫਿਰ ਸਮਾਇਆ ਜਾਊਗਾ, ਕਿਉਂਕਿ ਉਹੀ ਪਰਿਵਾਰ ਹੈ, ਉਹੀ ਬੱਚੇ ਨੇ, ਉਹੀ ਘਰ ਦੇ ਰੀਤੀ ਰਿਵਾਜ਼ ਨੇ। ਉਸ ਕੁੜੀ ਨੂੰ ਵੀ ਜਿਹੜਾ ਹੈਗਾ ਸੌਖੀ ਗੱਲ ਹੋ ਜਾਂਦੀ ਹੈ ਕਿ ਬਾਹਰਲੇ ਹੋਰ ਪਰਿਵਾਰ ਵਿੱਚ ਸ਼ਾਮਿਲ ਨਹੀਂ ਹੋਣ ਦਿੱਤਾ ਜਾਂਦਾ, ਫਿਰ ਉਹਦੇ ਉਹਨੂੰ ਉਹਦੇ ਘਰ ਵਿੱਚ ਦੁਬਾਰਾ ਘਰ ਵਿੱਚ ਰੱਖਣ ਲਈ ਛੋਟੀਆਂ ਛੋਟੀਆਂ ਰਸਮਾਂ ਵੀ ਹੁੰਦੀਆਂ ਸੀ। ਚੂਰੀ ਕੁੱਟਦੀ ਸੀ, ਉਹ ਚੂਰੀ ਕੁੱਟ ਕੇ ਫਿਰ ਸਾਰਿਆਂ ਨੂੰ ਦਿੰਦੀ ਸੀ, ਉਹਦੇ ਨਾਲ ਫਿਰ ਹੁੰਦਾ ਸੀ ਕਿ ਮੈਂ ਨਵੇਂ ਸਿਰ ਤੁਹਾਡੇ ਨਾਲ ਫਿਰ ਆਈ ਹਾਂ, ਹੁਣ ਚਾਹੇ ਮੇਰਾ ਪਤੀ ਨਹੀਂ ਰਿਹਾ ਪਰ ਮੇਰਾ ਦੂਜਾ ਪਤੀ ਵੀ ਤੁਹਾਡੇ ਘਰ ਵਾਲਾ ਹੈਗਾ, ਫਿਰ ਉਹਦੀ ਸੱਸ ਵੀ ਉਹੀ ਹੈਗਾ, ਸਹੁਰਾ ਵੀ ਉਹਦਾ ਉਹੀ ਹੈਗਾ, ਬਾਕੀ ਦੇਰ ਜੇਠ ਵੀ ਉਹੀ ਹੈਗੇ ਆ। ਔਰ ਉਹਦੇ ਵਿੱਚ ਜਿੰਨੇ ਹੀ ਨੁਮਾਇੰਦਗੀ ਕਰਦੇ ਸੀ ਜਿਨ੍ਹਾਂ ਨੂੰ ਰੱਖਿਆ ਜਾਂਦਾ ਸੀ, ਉਹ ਸਹਿਮਤੀ ਨਾਲ ਹੁੰਦਾ ਸੀਗਾ ਕਿ ਚਾਦਰ ਪਾਉਣ ਵਾਲੇ ਮੁੰਡੇ ਨਾਲ ਉਹਦੀ ਸਹਿਮਤੀ ਹੈ, ਜਦੋਂ ਉਹ ਹਾਂ ਕਰਦੀ ਸੀ ਉਦੋਂ ਹੀ ਉਹਦੇ 'ਤੇ ਚਾਦਰ ਪਾਈ ਜਾਂਦੀ ਸੀਗੀ। ਔਰ ਇਹਦੇ ਵਿੱਚ ਸ਼ਗਨ ਵਿਹਾਰ ਛੋਟੇ ਮੋਟੇ ਹੁੰਦੇ ਸੀਗੇ, ਚਾਹੇ ਕੁੜੀ ਦਾ ਨਾਮ ਹੀ ਉਹੀ ਉਸੇ ਤਰ੍ਹਾਂ ਉਹੀ ਰਹਿੰਦਾ ਸੀਗਾ, ਉਹਦੇ 'ਚ ਜੇ ਉਹਦਾ ਬੱਚੇ ਸੀਗੇ ਬੱਚੇ ਵੀ ਅਪਣਾਉਂਦਾ ਸੀਗਾ ਉਹੀ ਮੁੰਡਾ, ਉਹਦੇ ਵਿੱਚ ਉਹਦੇ ਉਸੇ ਘਰ ਦੇ ਵਿੱਚ ਰੱਖਿਆ ਜਾਂਦਾ ਸੀਗਾ ਬੱਚਿਆਂ ਨੂੰ ਵੀ। ਔਰ ਉਹਦੇ ਵਿੱਚ ਇਹ ਸੀਗਾ ਕਿ ਜ਼ਮੀਨ ਦੀ ਵੰਡ ਨਹੀਂ ਸੀ ਹੁੰਦੀ, ਜੇਕਰ ਕੁੜੀ ਦਾ ਘਰ ਵਾਲਾ ਮਰ ਜਾਂਦਾ ਸੀਗਾ ਤਾਂ ਉਹਦਾ ਜਦੋਂ ਉਹ ਕਿਤੇ ਵਿਆਹ ਕਰਾਉਂਦੀ ਜਾਂ ਨਹੀਂ ਕਰਾਉਂਦੀ ਜਾਂ ਮੰਨ ਲਓ ਉਹਦੇ ਘਰ ਵਿੱਚ ਹੀ ਰਹਿੰਦੀ ਆ, ਫਿਰ ਜ਼ਮੀਨ ਦੀ ਹਿੱਸੇਦਾਰ ਰਹਿੰਦੀ ਸੀ, ਫਿਰ ਉਹਦੇ ਵਿੱਚ ਆ ਕੇ ਜ਼ਮੀਨ ਵੀ ਉਹੀ ਰਹਿਣੀ ਆ, ਭਰਾ ਤਾਂ ਉਹੀ ਰਹੇ, ਭਰਾ ਇੱਕ ਚਲੇ ਗਿਆ ਤੋਂ ਬਾਅਦ ਸਾਰਾ ਕੁਛ ਜਿਹੜਾ ਦਾਜ ਦਾਉਣਾ ਟਿੱਕਾ ਵਾ ਸਾਰਾ ਕੁਛ ਗਹਿਣੇ ਨੇ ਉਹ ਸਾਰੇ ਸਾਰੇ ਉੱਥੇ ਆ। ਇਹਦੇ ਨਾਲ ਕੁੜੀ ਦੇ ਮਾਂ ਪਿਓ ਨੂੰ ਵੀ ਜਿਹੜਾ ਕੋਈ ਨੁਕਸਾਨ ਨਹੀਂ ਸੀ ਹੁੰਦਾ, ਉਹਦਾ ਉਹਨਾਂ ਦਾ ਵਿਆਹ ਦੇ ਵਿੱਚ ਫਿਰ ਦੁਬਾਰਾ ਜੰਜ ਨਹੀਂ ਸੀ ਮੰਗਾਉਣੀ ਪੈਂਦੀ ਸੀ, ਦੁਬਾਰਾ ਦਾਜ ਦਾਉਣ ਨਹੀਂ ਸੀ ਦਿੱਤਾ ਜਾਂਦਾ, ਦੁਬਾਰਾ ਜੰਜ ਨੂੰ ਸੰਭਾਲਿਆ ਨਹੀਂ ਸੀ ਜਾਂਦਾ, ਸਾਰਾ ਕੁਛ ਖਰਚਾ ਉਹਨਾਂ ਦਾ ਬਚ ਜਾਂਦਾ ਸੀਗਾ। ਇਹ ਸੀਗਾ ਇੱਕ ਤਰ੍ਹਾਂ ਦੀ ਜਿਹੜੀ ਜਿਹਨੂੰ ਅਸੀਂ ਚਾਦਰ ਪਾਉਣੀ ਕਹਿੰਦੇ ਹਾਂ, ਕਰੇਵਾ ਵੀ ਕਹਿੰਦੇ ਹਾਂ। ਇਸ ਤਰ੍ਹਾਂ ਦੀਆਂ ਜਿਹੜੀਆਂ ਰਸਮਾਂ ਰਿਵਾਜ਼ ਨੇ ਪੰਜਾਬ ਵਿੱਚ ਹੁਣ ਤਾਂ ਪ੍ਰਚਲਿਤ ਨਹੀਂ ਇੰਨੀਆਂ, ਪਰ ਕਿਤੇ ਕਿਤੇ ਮਾਲਵੇ ਵਿੱਚ ਅਜੇ ਇਹ ਸ਼ਰਤ ਜਿਹੜੀਆਂ ਹੈਗੀਆਂ ਨੇ ਰਸਮਾਂ ਉਸੇ ਤਰ੍ਹਾਂ ਚੱਲ ਰਹੀਆਂ, ਬਾਹਰਲੇ ਸੂਬਿਆਂ ਵਿੱਚ ਵੀ ਹੈਗੀਆਂ ਨੇ ਰਸਮਾਂ ਉਸੇ ਤਰ੍ਹਾਂ ਹੀ ਚੱਲ ਰਹੀਆਂ। ਔਰ ਉਸ ਤੋਂ ਬਾਅਦ ਵਿਆਹ ਦੇ ਵਿੱਚ ਵੀ ਕਈ ਤਰ੍ਹਾਂ ਦੇ ਵਿਆਹ ਹੁੰਦੇ ਸੀ, ਪੁੰਨ ਵਿਆਹ ਹੁੰਦਾ ਸੀਗਾ, ਔਰ ਜਿਹੜੇ 'ਚ ਜਿਹਦੇ ਵਿੱਚ ਕੁੜੀ ਦਾ ਵਿਆਹ ਕਰਦੇ ਸੀ, ਪੁੰਨ ਵਾਂਗੂ ਵਿਆਹ ਕਰਦੇ ਸੀ, ਉਹਦੇ ਵਿੱਚ ਬਕਾਇਦਾ ਤੌਰ 'ਤੇ ਕੋਈ ਦਾਜ ਦਾਉਣ ਨਹੀਂ ਸੀ ਦਿੱਤਾ ਜਾਂਦਾ। ਕਈ ਜਿਹੜੇ ਵਿਆਹ ਦੀਆਂ ਕਿਸਮਾਂ ਜਿਹੜੀਆਂ ਹੁਣ ਇਸ ਵੇਲੇ ਅਲੋਪ ਹੋ ਰਹੀਆਂ, ਇਸ ਕਰਕੇ ਕਿ ਅਸੀਂ ਬਹੁਤ ਮਾਡਰਨਾਈਜ਼ ਹੋ ਗਏ ਹਾਂ। ਦੂਜਾ ਹੋ ਗਿਆ ਕਿ ਕੁੜੀਆਂ ਪੜ੍ਹ ਲਿਖ ਗਈਆਂ, ਔਰ ਦੂਜਾ ਭਰੂਣ ਹੱਤਿਆ ਜਿਹੜੀ ਆ ਉਹ ਖਤਮ ਹੋ ਗਈ ਆ, ਔਰ ਉਹਦੇ ਵਿੱਚ ਉੱਤੇ ਬੈਨ ਹੋ ਗਿਆ। ਹੁਣ ਪਹਿਲੇ ਜ਼ਮਾਨੇ ਵਿੱਚ ਇਹ ਵੀ ਹੁੰਦਾ ਸੀਗਾ ਕਿ ਅਤੇ ਕੁੜੀਆਂ ਨੂੰ ਪੱਥਰ ਮੰਨ ਕੇ ਕੁੜੀਆਂ ਨੂੰ ਮਾਰ ਦਿੱਤਾ ਜਾਂਦਾ ਸੀ, ਕੁੜੀਆਂ ਨੂੰ ਜਦੋਂ ਪਤਾ ਲੱਗਦਾ ਸੀ ਅਤੇ ਕੁੜੀ ਜੀਂਦਿਆਂ ਨੂੰ ਮਾਰ ਦਿੰਦੇ ਸੀ, ਇਹ ਰਹੀ ਆ ਇਹ ਸਾਰੇ ਇਹ ਪਾਪ ਕਰਦੇ ਸੀਗੇ। ਔਰ ਇਹਦੇ 'ਤੇ ਵੀ ਕੰਟਰੋਲ ਹੋ ਗਿਆ, ਇਸ ਕਰਕੇ ਜਦੋਂ ਮਾਰ ਦਿੰਦੇ ਸੀ ਫਿਰ ਕੁੜੀਆਂ ਵਿਆਹ ਕਿੱਥੋਂ ਹੋਣੇ ਸੀਗੇ। ਹੁਣ ਜਿਹੜਾ ਹੈਗਾ ਇਸ ਵੇਲੇ ਲੋਕ ਬੱਚੇ ਪੜ੍ਹ ਗਏ ਨੇ, ਔਰ ਇਹਦੇ ਵਿੱਚ ਕੇਰਲਾ ਸਭ ਤੋਂ ਅੱਗੇ ਪੜ੍ਹਾਈ ਦੇ ਵਿੱਚ, ਸਾਡਾ ਹੁਸ਼ਿਆਰਪੁਰ ਜਿਹੜਾ ਹੈਗਾ ਪੜ੍ਹਾਈ ਦੇ ਵਿੱਚ ਬਹੁਤ ਅੱਗੇ ਹੈਗਾ, ਪੰਜਾਬ ਵੀ ਬਹੁਤ ਅੱਗੇ ਹੈਗਾ, ਔਰ ਕੁੜੀਆਂ ਬਾਹਰਲੇ ਦੇਸ਼ਾਂ ਵਿੱਚ ਚਲੇ ਗਈਆਂ, ਔਰ ਕੁੜੀਆਂ ਇਸ ਵੇਲੇ ਬਰਾਬਰ ਕੰਮ ਕਰ ਰਹੀਆਂ ਮੁੰਡਿਆਂ ਦੇ, ਬਰਾਬਰ ਹੈਗਾ, ਜਹਾਜ਼ ਵੀ ਚਲਾ ਰਹੀਆਂ, ਬੱਸਾਂ ਵੀ ਚਲਾ ਰਹੀਆਂ, ਔਰ ਟਰੱਕ ਵੀ ਚਲਾ ਰਹੀਆਂ, ਉਹਦੇ ਵਿੱਚ ਸਾਰੇ ਮਾਸਟਰ ਵੀ ਨੇ ਕੁੜੀਆਂ ਟੀਚਰ, ਔਰ ਉੱਥੇ ਜੱਜ ਵੀ ਬੈਠੀਆਂ ਨੇ, ਹਰ ਚੀਜ਼ ਜਿਹੜੀ ਆ ਹਰ ਰੁਤਬੇ 'ਤੇ ਕੁੜੀਆਂ ਬੈਠੀਆਂ ਨੇ, ਔਰ ਬਰਾਬਰਤਾ ਹੀ ਇਸ ਵੇਲੇ ਹਾਸਲ ਕਰ ਲਈ ਹੈ। ਜਦੋਂ ਕਿ ਅਫਗਾਨਿਸਤਾਨ ਦੇ ਵਿੱਚ ਅਸੀਂ ਪੜ੍ਹੀਏ ਤਾਂ ਕੁੜੀਆਂ ਨੂੰ ਪੜ੍ਹਨ ਨਹੀਂ ਦਿੰਦੇ, ਜੇ ਗੱਲ ਕੋਈ ਅਖਬਾਰ 'ਚ ਪੜ੍ਹਦੇ ਹਾਂ ਕੁੜੀਆਂ ਅੱਗੇ ਪੜ੍ਹ ਨਹੀਂ ਸਕਦੀਆਂ, ਔਰ ਕੁੜੀਆਂ ਦੀ ਐਜੂਕੇਸ਼ਨ ਬੰਦ ਕਰ ਦਿੱਤੀ ਹੈ, ਬੁਰਕਾ ਪਾ ਕੇ ਜਾਣਗੀਆਂ, ਬੁਰਕਾ ਪਾ ਕੇ ਜਾਣਗੀਆਂ, ਔਰ ਉੱਥੇ ਮਾਡਰਨਾਈਜ਼ ਨਹੀਂ ਕਿਸੇ ਪਾਸੇ ਹੋ ਰਿਹਾ, ਕਿਸੇ ਪਾਸੇ ਵੀ ਰਿਕਰੂਟਮੈਂਟ ਨਹੀਂ ਹੈਗੀ ਆ, ਜਿੱਥੇ ਤੱਕ ਉਹ ਲੋਕ ਉੱਥੇ ਦੇ ਉੱਥੇ ਰੁਕੇ ਨੇ ਜਿੱਥੇ ਕੋਈ ਜ਼ਮਾਨੇ 'ਚ ਪੂਰਾ ਇੰਡੀਆ ਔਰ ਪੰਜਾਬ ਵੀ ਉੱਥੇ ਸੀਗਾ।
ਵੀ ਕੁੜੀਆਂ ਨੂੰ ਅੱਗੇ ਲੰਘਣ ਲਈ ਜਿਹੜਾ ਕੁੜੀਆਂ ਨੂੰ ਅੱਗੇ ਉਹਨਾਂ ਦੀ ਯੋਗਤਾ ਦੇ ਅਨੁਸਾਰ ਉਹਨਾਂ ਨੂੰ ਉੱਥੇ ਨਹੀਂ ਸੀ ਰਿਕਰੂਟ ਕੀਤਾ ਜਾਂਦਾ ਜਾਂ ਉੱਥੇ ਭਰਤੀ ਨਹੀਂ ਸੀ ਕੀਤਾ ਜਾਂਦਾ। ਔਰ ਇਸ ਵੇਲੇ ਜੇ ਗੱਲ ਕਰੀਏ ਪੰਜਾਬ ਦੀ ਤਾਂ ਜਿੰਨੇ ਵੀ ਐਜੂਕੇਸ਼ਨ ਬੋਰਡ ਪੰਜਾਬ ਉਹਦੇ ਵਿੱਚੋਂ CBSE ਉਹਦੇ ਵਿੱਚੋਂ ਕੁੜੀਆਂ ਟੋਪ ਰਹੀਆਂ, ਕੁੜੀਆਂ ਹੀ ਟੋਪਰ ਰਹੀਆਂ ਸਾਰੇ ਪਾਸੇ। ਔਰ ਬ੍ਰੇਨ ਤਾਂ ਵਾਹਿਗੁਰੂ ਨੇ ਇੱਕ ਹੀ ਦਿੱਤਾ ਸਾਰਿਆਂ ਨੂੰ, ਔਰ ਉਹਦੇ ਵਿੱਚ ਜੇ ਅਸੀਂ ਕੰਮ ਕਾਜ ਕਰਦੇ ਹਾਂ ਕੁੜੀਆਂ 'ਚ ਸਿੰਸੀਅਰਿਟੀ ਵੀ ਜ਼ਿਆਦਾ ਕੰਮ ਕਰਨ ਦੀ, ਔਰ ਇਸ ਸਿੰਸੀਅਰਿਟੀ ਨੂੰ ਬਹਾਲ ਕਰਨ ਲਈ ਅਜੇ ਤੱਕ ਜਿਹੜੇ ਉੱਥੇ ਕਈ ਰਸਮਾਂ ਰਿਵਾਜ ਬਦਲੇ ਗਏ ਨੇ, ਕਿਉਂਕਿ ਇਹ ਸਾਡੇ ਔਰਥੋਡਕਸ ਸੀਗੇ, ਉਹ ਥੋੜ੍ਹੇ ਪਿਛਾਂ ਖਿੱਚ ਵੀ ਸੀਗੇ, ਪਰ ਕਿਸੇ ਹਿਸਾਬ ਨਾਲ ਇਹ ਬਹੁਤ ਵਧੀਆ ਵੀ ਗੱਲ ਸੀ ਕਿ ਉਹਨਾਂ ਦੀ ਐਡਜਸਟਮੈਂਟ ਕਰ ਲਈ ਉਹਨਾਂ ਨੂੰ ਸਹਾਰਾ ਦੇਣ ਲਈ। ਫਿਰ ਵੀ ਫਿਰ ਜਿਹੜਾ ਮਰਦ ਪ੍ਰਧਾਨ ਹੀ ਸੂਬਾ ਹੈਗਾ, ਮਰਦ ਹੀ ਅੱਗੇ ਲੱਗਦਾ, ਔਰ ਔਰਤ ਤਾਂ ਫਿਰ ਆਪਣੇ ਤਰੀਕੇ ਨਾਲ ਘਰ ਨੂੰ ਸੰਭਾਲਦੀ, ਘਰ ਦੀ ਚਾਰਦੁਆਰੀ ਦੇ ਅੰਦਰ ਹੀ ਕੰਮ ਕਰਦੀ ਸੀਗੀ, ਪਰ ਹੁਣ ਔਰਤ ਬਾਹਰ ਹੈ, ਉਹ ਸਾਰੇ ਕੰਮ ਉਸੇ ਤਰ੍ਹਾਂ ਨਿਭਾਉਂਦੀ ਆ। ਔਰ ਚਾਦਰ ਪਾਉਣੀ ਜਿਹੜਾ ਰਸਮ ਸੀਗੀ ਉਸ ਜ਼ਮਾਨੇ ਦੀ ਬੜੀ ਪ੍ਰਚਲਿਤ ਰਸਮ ਸੀਗੀ, ਔਰ ਉਹਦੇ ਵਿੱਚ ਘਰ ਦੇ ਵਿੱਚ ਘਰ ਦੀ ਇੱਜ਼ਤ ਘਰ ਵਿੱਚ ਹੀ ਰਹਿੰਦੀ ਸੀ, ਘਰ ਦੀ ਇੱਜ਼ਤ ਨੂੰ ਬਾਹਰ ਨਹੀਂ ਸੀ ਉਛਾਲਿਆ ਜਾਂਦਾ, ਕਿਉਂਕਿ ਜਦੋਂ ਉਹਦਾ ਪਤੀ ਨਹੀਂ ਸੀ ਰਹਿੰਦਾ ਔਰ ਕੁੜੀ ਨੇ ਫਿਰ ਆਪਣਾ ਅੱਗੇ ਜੀਵਨ ਨਿਰਵਾਹ ਕਰਨ ਲਈ ਵਿਆਹ ਤਾਂ ਕਰਨਾ ਸੀਗਾ, ਫਿਰ ਦੂਜੇ ਘਰ ਵਿੱਚ ਉਹਨੂੰ ਉਸ ਤਰ੍ਹਾਂ ਦਾ ਮੁੰਡਾ ਨਹੀਂ ਸੀ ਲੱਭਦਾ, ਔਰ ਉਹਨੂੰ ਦਵਾਜੂ ਕਹਿ ਕੇ ਪੁਕਾਰਿਆ ਜਾਂਦਾ ਸੀਗਾ ਵੀ ਇਹ ਦਵਾਜੂ ਹੈ, ਦੂਜਾ ਵਿਆਹ ਇਹਦਾ ਹੋਇਆ ਵਾ, ਔਰ ਉਸ ਕੁੜੀ ਨੂੰ ਉੱਥੇ ਰਹਿਣਾ ਬਾਧਾ ਪਸੰਦ ਨਹੀਂ ਸੀ ਹੁੰਦਾ, ਕਈ ਵਾਰੀ ਜੇ ਥਾਂ 'ਚ ਉੱਥੇ ਥਾਂ ਜਾਣਾ ਪੈਂਦਾ ਸੀਗਾ। ਪਰ ਇਹ ਜ਼ਮਾਨਾ ਜਿਹੜਾ ਸੀਗਾ ਇਸ ਵੇਲੇ ਬਿਲਕੁਲ ਹੀ ਅੱਗੇ ਨਿਕਲ ਗਿਆ, ਔਰ ਡਿਵੈਲਪਮੈਂਟ ਹੋ ਗਈ ਆ, ਔਰ ਲੋਕਾਂ ਦੀ ਸੋਚ ਵਿੱਚ ਬਹੁਤ ਹੀ ਜਿਹੜੀ ਅੱਗੇ ਵੱਧ ਗਈ ਸੋਚ ਉਹਨਾਂ ਦੀ। ਹੁਣ ਉਹ ਪੁਰਾਣੇ ਜਿਹਦਾ ਰੂੜੀਵਾਦੀ ਸੁਝਾਅ ਜਾਂ ਰੂੜੀਵਾਦੀ ਸੋਚ ਸੀ, ਸਟੈਗਨੇਸ਼ਨ ਸੀਗੀ, ਉਹ ਇੱਕ ਥਾਂ ਖੜੋਤ ਨਹੀਂ ਰਹੀ, ਹੁਣ ਅਸੀਂ ਅੱਗੇ ਨਿਕਲ ਗਏ ਹਾਂ। ਪਰ ਕੁਝ ਰਸਮਾਂ ਰਿਵਾਜਾਂ ਦੀ ਅਸੀਂ ਗੱਲ ਕਰਨੀ ਜ਼ਰੂਰੀ ਬਣਦੀ ਹੈ ਕਿ ਉਹ ਰਸਮ ਰਿਵਾਜ ਕੀ ਸੀ ਜਿਹੜੇ ਸਾਡੇ ਹੀ ਪਰਿਵਾਰਾਂ ਵਿੱਚ ਸੀਗੇ, ਸਾਡੇ ਹੀ ਬਜ਼ੁਰਗਾਂ ਵਿੱਚ ਸੀਗੇ, ਸਾਡੇ ਦਾਦੇ ਪੜਦਾਦੇ ਨਗੜ ਦਾਦੇ ਸਾਰਿਆਂ ਉਹਨਾਂ ਦੇ ਵਿੱਚ ਸੀਗੇ, ਉਹਨਾਂ ਨੇ ਇਹੀ ਨਿਭਾਏ ਆ, ਕਿਉਂਕਿ ਇੱਕ ਸਮੇਂ ਦੀ ਚਾਲ ਜਿਹੜੀ ਹੈ ਉਹਦੇ ਅਕੋਰਡਿੰਗ ਸਾਨੂੰ ਚੱਲਣਾ ਪੈਂਦਾ, ਤਦ ਕਰਕੇ ਇਹ ਕਲਚਰ ਬਣਦਾ, ਤਦ ਕਰਕੇ ਹੀ ਸਾਡਾ ਸੱਭਿਆਚਾਰ ਬਣਦਾ, ਤਦ ਕਰਕੇ ਹੀ ਸਾਡਾ ਰਹਿਣ ਸਹਿਣ ਅੱਗੇ ਨਿਕਲਦਾ ਹੈਗਾ। ਕਿਉਂਕਿ ਉਦੋਂ ਉਹ ਲੋਕਾਂ ਵਿੱਚ ਨਿਮਰਤਾ ਵੀ ਸੀ, ਲੋਕਾਂ ਵਿੱਚ ਸਜ਼ਾ ਦੇਣ ਦੀ ਸਮਰੱਥਾ ਵੀ ਸੀ, ਲੋਕਾਂ ਵਿੱਚ ਇੱਕ ਚੀਜ਼ ਨੂੰ ਹਜ਼ਮ ਕਰਨ ਦੀ ਜਿਹੜੀ ਹੈ ਸ਼ਕਤੀ ਵੀ ਸੀਗੀ। ਹੁਣ ਲੋਕਾਂ ਵਿੱਚ ਨਿਮਰਤਾ ਵੀ ਘੱਟ ਗਈ ਹੈ, ਲੜਾਈ ਝਗੜੇ ਵੀ ਹੁੰਦੇ ਆ, ਚਾਹੇ ਵਿਆਹ ਸ਼ਾਦੀਆਂ ਦੇ ਰਸਮੋ ਰਿਵਾਜ ਬਦਲੇ ਆ, ਪਰ ਇਸ ਵੇਲੇ ਜਿੰਨੇ ਵੀ ਇਹਦੇ ਵਿੱਚ ਖੱਖੜ ਕਹੀਏ ਜਾਂ ਜੋ ਰੌਲਾ ਜਾਂ ਟਕਰਾਅ ਹੈਗਾ ਉਹ ਜ਼ਿਆਦਾ ਹੋ ਗਿਆ, ਤਲਾਕ ਬਹੁਤ ਹੋ ਰਿਹਾ। ਔਰ ਤੁਸੀਂ ਜਾਓਗੇ ਕਿਸੇ ਕਚਹਿਰੀ ਵਿੱਚ ਤਾਂ ਉਸਦੇ ਮੇਲੇ ਲੱਗੇ ਆ, ਕੁੜੀਆਂ ਮੁੰਡਿਆਂ ਦਾ ਆਪਸੀ ਐਡਜਸਟਮੈਂਟ ਹੋਣੀ ਥੋੜ੍ਹੀ ਔਖੀ ਹੈ, ਕਿਉਂਕਿ ਸੋਸ਼ਲ ਮੀਡੀਆ ਨੇ ਵੀ ਇਹਦੇ ਵਿੱਚ ਵੱਡਾ ਟਕਰਾਅ ਪੈਦਾ ਕਰ ਦਿੱਤਾ, ਜਿਹਦੇ ਵਿੱਚ ਫੇਸਬੁੱਕ ਹੈ, ਜਿਹਦੇ ਵਿੱਚ ਤੁਹਾਡੇ ਇੰਸਟਾਗ੍ਰਾਮ ਹੈ, ਔਰ ਉਹਦੇ ਵਿੱਚ ਜਿਹੜੀਆਂ ਚੀਜ਼ਾਂ ਜਿਹੜੀਆਂ ਨਾਲ ਤੁਹਾਨੂੰ ਲੋਕਾਂ ਦੇ ਇੱਕਦਮ ਹੀ ਪਹੁੰਚਦੀਆਂ। ਔਰ ਜਿਸ ਤਰ੍ਹਾਂ ਇੱਕ ਕਿਤੇ ਸੱਸ ਅਤੇ ਨਹੁੰ ਦੀ ਲੜਾਈ ਹੁੰਦੀ ਹੈ ਤਾਂ ਇੱਕਦਮ ਹੀ ਕੁੜੀ ਜਿਹੜੀ ਆਪਣੀ ਮਾਂ ਨੂੰ ਫੋਨ ਕਰਦੀ ਹੈ ਕਿ ਮਾਤਾ ਆ ਮੇਰੇ ਨਾਲ ਬੀਜੀ ਗੱਲ ਹੋ ਗਈ ਆ, ਮੈਨੂੰ ਇਸ ਗੱਲ ਤੋਂ ਵਰਜਦੇ ਆ, ਮੈਨੂੰ ਕੱਪੜੇ ਨਹੀਂ ਚੱਜਦੇ ਪਾਉਣ ਦਿੰਦੇ, ਮੈਨੂੰ ਜੁੱਤੀ ਨਹੀਂ ਚੱਜਦੀ ਪਾਉਣ ਦਿੰਦੇ, ਮੈਨੂੰ ਜੇਬ ਖਰਚਾ ਨਹੀਂ ਦਿੰਦੇ। ਉਹ ਜਦੋਂ ਮਾਂ ਨੂੰ ਗੱਲ ਦਾ ਪਤਾ ਲੱਗਦਾ, ਮਾਂ ਦੀ ਵੀ ਧੀ ਹੈ, ਜਦੋਂ ਇਹ ਗੱਲ ਸੁਣਦੀ ਹੈ ਤਾਂ ਮਾਂ ਥੋੜ੍ਹੀ ਜਿਹੀ ਭਾਵੁਕ ਹੋ ਜਾਂਦੀ ਆ, ਉਹਦੀ ਮਦਰ ਜਿਹੜੀ ਆ ਫਿਰ ਸੱਸ ਨਾਲ ਆਡਾ ਲਾਉਂਦੀ ਆ, ਲੜਾਈ ਹੁੰਦੀ ਆ, ਫਿਰ ਮੁੰਡਾ ਜਦੋਂ ਉਹਨੂੰ ਪਤਾ ਲੱਗਦਾ, ਮੁੰਡਾ ਦੋ ਪਾਸੇ ਫਸ ਜਾਂਦਾ, ਔਰਤ ਘਰ ਵਾਲੀ ਦਾ ਵੀ ਉਹਨੇ ਗੱਲ ਸੁਣਨੀ ਆ, ਆਪਣੀ ਮਾਂ ਦੀ ਵੀ ਸੁਣਨੀ ਆ, ਸੱਸ ਦੀ ਵੀ ਸੁਣਨੀ ਆ, ਇਹ ਪਾ ਲਾ ਕੇ ਫਿਰ ਗੱਲ ਤਲਾਕ ਤੱਕ ਆ ਜਾਂਦੀ ਸੀ, ਰੌਲਾ ਪੈ ਜਾਂਦਾ ਸੀਗਾ। ਪਰ ਉਸ ਜ਼ਮਾਨੇ ਵਿੱਚ ਇਹ ਗੱਲਾਂ ਘੱਟ ਸੀਗੀ, ਕੋਈ ਤਲਾਕ ਨਹੀਂ ਸੀ, ਕੋਈ ਵਿਵਾਦ ਨਹੀਂ ਸੀ, ਕੋਈ ਲੜਾਈ ਨਹੀਂ ਸੀ, ਕੋਈ ਝਗੜਾ ਨਹੀਂ ਸੀ, ਕੋਈ ਵੀ ਕੋਈ ਪਾਬੰਦੀ ਨਹੀਂ ਸੀਗੀ, ਲੋਕ ਜਿਹੜੇ ਆ ਬੜੇ ਨਿਮਰਤਾ ਸਹਿਤ ਰਹਿੰਦੇ ਸੀਗੇ, ਖਾਣ ਪੀਣ ਵਧੀਆ ਸੀਗਾ, ਪੈਸਾ ਜਿਹੜਾ ਪੈਸਾ ਲੜਾਈ ਜੜ੍ਹ ਹੈ ਪੈਸਾ, ਇਸ ਕਰਕੇ ਉਸ ਸਮੇਂ
ਘਰ ਦਾ ਚੌਧਰੀ ਜਿਹੜਾ ਬਜ਼ੁਰਗ ਹੁੰਦਾ ਸੀ, ਮਾਂ ਪਿਓ ਕੰਮ ਕਰਦੇ ਸੀ, ਮਾਂ ਪਿਓ ਕੋਈ ਸਾਰਾ ਪੈਸਾ ਹੁੰਦਾ ਸੀ, ਉਹੀ ਚਾਹੁੰਦੇ ਸੀ ਕਿ ਪੈਸਾ ਜਿਹੜਾ ਹੈਗਾ ਇਹ ਬੱਚਿਆਂ 'ਚ ਇਸ ਤਰ੍ਹਾਂ ਵੰਡਿਆ ਜਾਵੇ ਕਿ ਬੱਚੇ ਇਹਦੇ ਵਿੱਚ ਲੜਾਈ ਨਾ ਕਰਨ, ਨਾ ਉਹਨੂੰ ਉਹਨਾਂ ਖਰਚਾ ਦੇਣਾ, ਕੱਪੜੇ ਉਹਨਾਂ ਲਿਆ ਕੇ ਦੇਣੇ ਆ, ਫਰੂਟ ਉਹਨਾਂ ਲਿਆ ਕੇ ਦੇਣਾ, ਸੁਰਖੀ ਬਿੰਦੀ ਪਾਊਡਰ ਉਹਨਾਂ ਲਿਆ ਕੇ ਦੇਣਾ। ਉਦੋਂ ਇਹ ਨਹੀਂ ਸੀ ਹੁੰਦਾ ਵੀ ਹਰ ਬੰਦਾ ਜਿਹੜਾ ਚੌਧਰੀ ਬਣੇ ਤਾਂ ਹਰ ਬੰਦੇ ਦੀ ਪੋਕਟ ਜਿਹੜੀ ਆ ਉਹ ਭਰੀ ਹੋਏ ਪੈਸਿਆਂ ਨਾਲ, ਜਿਹੜਾ ਵੀ ਉਹਦੇ ਕੋਲ ਜੇਬ ਖਰਚਾ ਉਹਦੇ ਕੋਲ ਇਕੱਲੇ ਕੋ ਹੋਵੇ, ਉਹ ਬਾਜ਼ਾਰ ਵਿੱਚ ਇਕੱਲਾ ਜਾਵੇ, ਮਾਂ ਪਿਓ ਦੇਖਦਾ ਸੀ, ਇਸ ਕਰਕੇ ਲੜਾਈਆਂ ਘੱਟ ਸੀਗੀਆਂ। ਹੁਣ ਚੌਧਰ ਹਰ ਬੰਦੇ ਕੋਲ, ਹਰ ਬੰਦਾ ਹਰ ਘਰ ਦਾ ਮੈਂਬਰ ਆਪਣੀ ਗੱਲ ਕਰਦਾ, ਸੰਯੁਕਤ ਪਰਿਵਾਰ ਰਹੇ ਨਹੀਂ, ਕੋਈ ਵੀ ਜੁਆਇੰਟ ਫੈਮਿਲੀ ਨਹੀਂ ਰਹੀ ਆ ਜਿਹਦੇ ਵਿੱਚ ਇੱਕ ਬੱਚਾ ਜਾਂ ਦੋ ਦੋ ਬੱਚੇ ਆ ਤਾਂ ਮਾਂ ਪਿਓ ਬਸ ਉਹ ਘਰਾਂ ਵਿੱਚ ਰਹਿ ਰਹੇ ਆ। ਇਸ ਕਰਕੇ ਨਾਨੀਆਂ ਦਾਦੀਆਂ ਜਾਂ ਪੜਦਾਦੀਆਂ ਜਾਂ ਨਗੜ ਦਾਦੀਆਂ ਕੋਈ ਵੀ ਇਹਨਾਂ ਵਿੱਚ ਨਹੀਂ ਰਹੀਆਂ, ਔਰ ਨਾ ਬੱਚਿਆਂ ਨੇ ਸੰਸਕਾਰ ਸਿੱਖੇ ਆ। ਅੱਜ ਦੇ ਬੱਚੇ ਨੂੰ ਪੁੱਛੋ ਪੁਰਾਣਾ ਪ੍ਰਾਚੀਨ ਗੱਲਾਂ ਜਿਹੜੀਆਂ ਉਹ ਬਿਲਕੁਲ ਉਹਨਾਂ ਨੂੰ ਉਹਦਾ ਕੋਈ ਪਤਾ ਨਹੀਂ, ਕਿਉਂਕਿ ਅੱਗੇ ਦਾਦੀਆਂ ਬਾਤਾਂ ਸੁਣਾਉਂਦੀਆਂ ਸੀਗੀਆਂ, ਹੈ ਨਾ, ਉਹਦੇ ਵਿੱਚ ਲੋਕ ਜਿਹੜੀ ਪੁਰਾਣੀਆਂ ਗੱਲਾਂ ਦੱਸਦੀਆਂ, ਟ੍ਰੈਡੀਸ਼ਨ ਦੱਸਦੀਆਂ, ਹੈਰੀਟੇਜ ਦੱਸਦੀਆਂ ਸੀਗੀਆਂ, ਸੱਭਿਆਚਾਰ ਤੋਂ ਜਾਣਕਾਰੀ ਦਿੰਦੀਆਂ ਸੀਗੀਆਂ। ਪਰ ਹੁਣ ਉਹ ਗੱਲਾਂ ਨਹੀਂ ਰਹੀਆਂ, ਕਿਉਂਕਿ ਜੁਆਇੰਟ ਫੈਮਿਲੀ ਨਹੀਂ ਰਹੀਆਂ, ਔਰ ਇਸ ਕਰਕੇ ਜਿਹੜੇ ਆ ਇਹ ਮਸਲੇ ਜਾਂ ਜਿਹੜੇ ਇਹ ਜਿਹੜੇ ਇਸ ਵੇਲੇ ਰਿਵਾਜ਼ ਨੇ ਜਾਂ ਜਿਹੜੀਆਂ ਟ੍ਰੈਡੀਸ਼ਨ ਨੇ ਉਹ ਖਤਮ ਹੋ ਗਈਆਂ। ਇਸ ਕਰਕੇ ਖਤਮ ਹੋ ਗਿਆ ਕਿ ਪੁਰਾਣੇ ਲੋਕ ਉਹਨਾਂ ਨੇ ਸੰਭਾਲ ਕੇ ਰੱਖੇ ਸੀ ਆਪਣੀ ਬੁੱਕਲ ਦੇ ਵਿੱਚ ਸਾਰੀਆਂ ਚੀਜ਼ਾਂ, ਉਹਨਾਂ ਨੂੰ ਇੱਧਰ ਉੱਧਰ ਨਹੀਂ ਹੋਣ ਦਿੰਦੇ। ਜਦੋਂ ਮਾਡਰਨਾਈਜ਼ ਹੋ ਗਿਆ, ਜਦੋਂ ਅਸੀਂ ਮਸ਼ੀਨੀ ਯੁੱਗ ਵਿੱਚ ਆ ਗਏ, ਜਾਂ ਜਦੋਂ ਅਸੀਂ ਕਲਚਰ ਨੂੰ ਜ਼ਿਆਦਾ ਕਲਚਰ ਤੋਂ ਜ਼ਿਆਦਾ ਦੂਰ ਹੋ ਗਏ, ਬਾਹਰਲੇ ਦੇਸ਼ਾਂ ਵਿੱਚ ਚਲੇ ਗਏ, ਅਸੀਂ ਉਹਨਾਂ ਦੀਆਂ ਰੀਸਾਂ ਕਰਨ ਲੱਗ ਪਏ ਅਤੇ ਆਪਣੇ ਕਲਚਰ ਤੋਂ ਅਸੀਂ ਦੂਰ ਚਲੇ ਗਏ। ਇਸੇ ਕਰਕੇ ਇਹ ਜਿਹੜੀ ਚਾਦਰ ਪਾਉਣ ਦੀ ਰਿਵਾਜ਼ ਹੈ ਰਸਮ ਹੈ, ਇਹਦਾ ਪਿਛੋਕੜ ਤਾਂ ਤੁਹਾਨੂੰ ਪਤਾ ਲੱਗਿਆ ਹੈ ਕਿ ਪ੍ਰਾਚੀਨ ਸਮੇਂ ਤੋਂ ਹੀ ਸਾਡੇ ਵਿੱਚ ਪ੍ਰਚਲਿਤ ਰਹੀ ਆ, ਔਰ ਆਦਮਨੁੱਖ ਤੋਂ ਲੈ ਕੇ ਅਜੋਕੇ ਮਨੁੱਖ ਤੱਕ ਰਹੀ ਆ। ਅਜੇ ਵੀ ਕਿਤੇ ਇਹ ਗੱਲ ਹੁੰਦੀ ਹੈ, ਘਰ ਦੇ ਬੱਚੇ ਨਾਲ ਹੀ, ਘਰ ਦੇ ਮੁੰਡੇ ਨਾਲ ਹੀ ਉਸ ਔਰਤ ਦਾ ਵਿਆਹ ਜਾਂ ਨਿਕਾਹ ਕਰ ਦਿੱਤਾ ਜਾਂਦਾ। ਮੁਸਲਮਾਨ ਵੀ ਕਰਦੇ ਨੇ, ਔਰ ਸਾਡੇ ਨਾਲ ਜਿਹੜਾ ਪੜੋਸੀ ਪਾਕਿਸਤਾਨ, ਲਾਹੌਰ, ਇਸਲਾਮਾਬਾਦ, ਮਿੰਟਗੁਮਰੀ, ਸਿਆਲਕੋਟ, ਇਹਨਾਂ ਵਿੱਚ ਅਜੇ ਇਹੀ ਸਾਰਾ ਕੁਝ ਹੁੰਦਾ। ਹਾਲਾਂਕਿ ਮੁਸਲਮਾਨਾਂ ਵਿੱਚ 3-3 ਸ਼ਾਦੀਆਂ ਕਰਨ ਦਾ ਜਿਹੜਾ ਹੈਗਾ ਉਹਨਾਂ ਕੋਲ ਅਧਿਕਾਰ ਹੈਗਾ, ਔਰ ਉਹ ਤਲਾਕ ਵੀ ਬਹੁਤ ਛੇਤੀ ਦੇ ਦਿੰਦੇ ਆ। ਪਰ ਸਾਡੇ ਜਿਹੜਾ ਹਿੰਦੂ ਕੋਡ ਬਿੱਲ ਹੈ ਇਹਦੇ ਵਿੱਚ ਨਹੀਂ ਹੈਗਾ, ਔਰ ਜਿਹਦੇ ਵਿੱਚ ਸਾਡੇ ਸਿੱਖਿਜ਼ਮ 'ਚ ਵੀ ਸਮੁਦਾਇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਔਰ ਉਹਦੇ ਵਿੱਚ ਅਜੇ ਵੀ ਬਹੁਤ ਸ਼ਾਂਤੀ ਹੈ, ਔਰ ਇਸ ਸ਼ਾਂਤੀ ਨੂੰ ਅਸੀਂ ਉਸੇ ਤਰ੍ਹਾਂ ਹੀ ਕਾਮਯਾਬ ਰੱਖਾਂਗੇ ਜਿਸ ਤਰ੍ਹਾਂ ਅੱਗੇ ਨਿਮਰਤਾ ਨਾਲ, ਸ਼ਾਂਤੀ ਨਾਲ, ਪਿਆਰ ਨਾਲ, ਮੁਹੱਬਤ ਨਾਲ ਅਸੀਂ ਇੱਕ ਦੂਜੇ ਦੀ ਰਹਿ ਨਾਲ ਕਰਦੇ ਰਹੇ ਹਾਂ। ਔਰ ਪੰਜਾਬ ਦੀਆਂ ਜਿਹੜੀਆਂ ਸੱਥਾਂ ਦੀ ਅੱਗੇ ਗੱਲ ਕੀਤੀ ਸੀ, ਉਹਨਾਂ ਵਿੱਚ ਵੀ ਇਹ ਗੱਲ ਪ੍ਰਚਲਿਤ ਹੋ ਜਾਂਦੀ ਹੈ, ਉਹ ਵੀ ਸਮਝਾਉਂਦੇ ਨੇ, ਔਰ ਬਜ਼ੁਰਗ ਜਿਹੜੇ ਉਹਨਾਂ ਦੇ ਅਖਾਣ ਨੇ, ਮੁਹਾਵਰੇ, ਉਹਨਾਂ ਤੋਂ ਵੀ ਸਿੱਖਿਆ ਜਾ ਸਕਦਾ। ਪੁਰਾਣੇ ਬਜ਼ੁਰਗ ਇੱਕ ਗੱਲ ਨਾਲ ਦੇ ਨਿਚੋੜ ਨਾਲ ਹੀ ਸਭ ਕੁਝ ਦੱਸ ਦਿੰਦੇ ਸੀ ਵੀ ਬੱਚਾ ਆਹ ਗੱਲ, ਆਹ ਜ਼ਿੰਦਗੀ, ਆਹ ਸੇਧ ਆ, ਇਸ ਪਾਸੇ ਨੂੰ ਚੱਲ, ਇਸ ਪਾਸੇ ਖੂਹ ਆ, ਇੱਧਰ ਨਾ ਡਿੱਗ, ਇਸ ਪਾਸੇ ਮੈਦਾਨ ਆ, ਇਸ ਪਾਸੇ ਚੱਲ, ਇਸ ਪਾਸੇ ਤੇਰੀ ਜ਼ਿੰਦਗੀ ਨੂੰ ਇੱਕ ਨਵਾਂ ਰੁੱਖ, ਨਵੀਂ ਜਿਹੜੀ ਮਦਰਤਾ, ਨਵਾਂ ਜਿਹੜਾ ਉਹਦੇ ਵਿੱਚ ਅੰਦਾਜ਼, ਉਹੀ ਸਾਰਾ ਕੁਝ ਹੋਏਗਾ। ਤੂੰ ਇਸ ਚੀਜ਼ ਤੋਂ ਬਚ, ਔਰ ਤੂੰ ਇਸ ਚੀਜ਼ ਤੋਂ ਬਚੇਗਾ ਤਾਂ ਤੇਰੀ ਜ਼ਿੰਦਗੀ ਬਹੁਤ ਵੱਡੀ, ਖੁਸ਼ਹਾਲ ਔਰ ਬੜੀ ਮਜ਼ਬੂਤ ਹੋਏਗੀ। ਔਰ ਪਿਆਰੇ ਦਰਸ਼ਕੋ, ਇਹਦੇ ਨਾਲ ਅਸੀਂ ਇਸ ਪ੍ਰੋਗਰਾਮ ਦੀ ਸਮਾਪਤੀ ਚਾਹੁੰਦੇ ਹਾਂ, ਔਰ ਮੇਰਾ ਖਿਆਲ ਹੈ ਕਿ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਕਮੈਂਟਸ ਵੀ ਦਿਓਗੇ, ਔਰ ਇਸ ਨੂੰ ਪ੍ਰੋਗਰਾਮ ਨੂੰ ਸੁਧਾਰਨ ਲਈ ਵੀ ਸੁਝਾਅ ਵੀ ਦਿਓਗੇ, ਅਸੀਂ ਖਿੜੇ ਮੱਥੇ ਪ੍ਰਵਾਨ ਕਰਾਂਗੇ। ਔਰ ਮੇਰਾ ਖਿਆਲ ਹੈ ਕਿ ਇਸ ਪ੍ਰੋਗਰਾਮ ਨੂੰ ਹੁਣ ਸਮਾਪਤ ਕਰੀਏ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।